ਸ਼੍ਰੀ ਮੁਕਤਸਰ ਸਾਹਿਬ ਪੰਜਾਬ ਤੋਂ ਅਸੀਂ ਅੱਜ ਟ੍ਰੀਟਮੈਂਟ ਕਰਦੇ ਹਾਂ ਜਿਹੜੇ ਫੇਸ ਦੇ ਉੱਪਰ ਆਪਣੇ ਚਿਹਰੇ ਦੇ ਉੱਪਰ ਅਣਚਾਹੇ ਵਾਲ ਆ ਜਾਂਦੇ ਆ ਉਹਨਾਂ ਦਾ, ਅਤੇ ਸਾਡੇ ਕੋਲ ਅੱਜ ਕਲਾਇੰਟ ਆਏ ਹੋਏ ਸਾਡੇ, ਅਸੀਂ ਇਹਨਾਂ ਦਾ ਕਰ ਰਹੇ ਹਾਂ ਟ੍ਰੀਟਮੈਂਟ। ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਜਿੰਨਾ ਜਿੰਨਾ ਏਰੀਆ ਕਰਵਾਉਣਾ ਉਹਨੇ ਉਹਨੇ ਦੀ ਪਹਿਲਾਂ ਅਸੀਂ ਮਾਰਕਿੰਗ ਕੀਤੀ ਸੀ, ਫਿਰ ਕਲੀਨ ਕੀਤਾ ਚੰਗੀ ਤਰ੍ਹਾਂ, ਕੂਲਿੰਗ ਕਰਕੇ ਹੁਣ ਅਸੀਂ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਆ ਉਹ ਕਰਨ ਲਈ ਇਹਨਾਂ ਨੂੰ ਰੈਡੀ ਕੀਤਾ। ਸੋ ਤੁਸੀਂ ਦੇਖੋ ਅਸੀਂ ਡਾਇਓਡ ਲੇਜ਼ਰ ਆ ਜਿਹੜੀ, ਇਹਦੇ ਨਾਲ ਅਸੀਂ ਇਹਨਾਂ ਦਾ ਟ੍ਰੀਟਮੈਂਟ ਕਰ ਰਹੇ ਹਾਂ। ਸੋ ਪ੍ਰੋਸੀਜਰ ਸਟਾਰਟ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਪੇਸ਼ੈਂਟ ਬੜੇ ਕੰਫਰਟੇਬਲੀ ਲੇਟਿਆ ਹੋਇਆ। ਸੋ ਲੇਜ਼ਰ ਦੇ ਕੋਈ ਇੰਨਾ ਪੇਨ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਅਸੀਂ ਇਹਨਾਂ ਨੂੰ NCC ਜਾਂ ਕੋਈ ਲੋਕਰ ਵਗੈਰਾ ਕੁਛ ਨਹੀਂ ਦਿੱਤਾ ਹੋਇਆ, ਕੋਈ ਸੁੰਨ ਨਹੀਂ ਕੀਤਾ ਇਹਨਾਂ ਦੀ ਸਕਿਨ ਨੂੰ। ਅਤੇ ਦੇਖ ਸਕਦੇ ਹੋ ਤੁਸੀਂ ਕੰਫਰਟੇਬਲੀ ਇਹ ਜਿਹੜਾ ਟ੍ਰੀਟਮੈਂਟ ਆ ਲੇਜ਼ਰ ਦਾ ਇਹ ਕਰਵਾ ਰਹੇ ਆ। ਇਹਨਾਂ ਦੇ ਚਿਹਰੇ ਦੇ ਉੱਪਰ ਜਿਹੜੇ ਅਣਚਾਹੇ ਵਾਲ ਆ ਉਹਨਾਂ ਦੀ ਸਮੱਸਿਆ ਇਹਨਾਂ ਨੂੰ ਬਣੀ ਹੋਈ ਸੀਗੀ। ਤੁਸੀਂ ਕੰਫਰਟੇਬਲ ਹੋ ਮੈਮ? ਜਿਸ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਕਿਨ ਦੀ ਪ੍ਰੋਬਲਮ ਆ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ। ਸਾਡਾ ਪਤਾ ਹੈ